ਸਤਿਕਰਮ ਜਨਾਬ, ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਸਾਜਦ ਵਿਰਕ। ਤੁਸੀਂ ਵੇਖ ਰਹੇ ਜੇ ਯੂਟਿਊਬ ਚੈਨਲ ਮੇਰਾ ਸਾਹਿਵਾਲ ਟੀਵੀ। ਜਿਵੇਂ ਕਿ ਜਨਾਬ ਮੈਂ ਵੀਰਾਂ ਵਾਸਤੇ ਰੋਜ਼ ਕੋਸ਼ਿਸ਼ ਕਰਦਾ ਇੱਕ ਅੱਛੀ ਔਰ ਬਿਹਤਰੀਨ ਵੀਡੀਓ ਲੈ ਕੇ ਹਾਜ਼ਰ ਹਾਂ। ਇਸੇ ਤਰ੍ਹਾਂ ਜਨਾਬ ਰੋਜ਼ ਦੀ ਨਿਸਬਤ ਅੱਜ ਫਿਰ ਜਨਾਬ ਦੋਸਤਾਂ ਵਾਸਤੇ ਦੋ ਜਾਨਵਰਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਾਂਗੇ ਹਰ ਰੋਜ਼ ਤਰ੍ਹਾਂ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਵੀ ਪਸੰਦ ਆਏਗੀ। ਇਸ ਤੋਂ ਪਹਿਲਾਂ ਤੁਹਾਨੂੰ ਜਾਨਵਰ ਕਰੀ ਤਸੱਲੀ, ਸਭ ਤੋਂ ਪਹਿਲਾਂ ਜਨਾਬ ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਹੈ। ਇੱਕ ਅੱਛੀ ਔਰ ਬਿਹਤਰੀਨ ਵੀਡੀਓ ਦਾ ਨੋਟੀਫਿਕੇਸ਼ਨ ਜਨਾਬ ਮੇਰੇ ਵੀਰਾਂ ਤੇ ਦੋਸਤਾਂ ਨੂੰ ਮਿਲਦਾ ਰਹੇ। ਜਨਾਬ ਅੱਜ ਪਹੁੰਚੇ ਵਿਰਕ ਡੇਰੀ ਫਾਰਮ ਤੇ, ਦੋ ਜਾਨਵਰ ਨੇ ਦੋਵੇਂ ਜਨਾਬ ਕਮਾਲ ਦੇ, ਦੋਵਾਂ ਜਨਾਬ ਲਾਈਵ ਚੋਇ ਦੇਵਾਂਗੇ। ਜਨਾਬ ਵੀਡੀਓ ਨੂੰ ਸਕਿਪ ਨਹੀਂ ਕਰਨਾ, ਵੀਡੀਓ ਨੂੰ ਪੂਰਾ ਦੇਖਣਾ। ਇਹਨਾਂ ਜਨਾਬ ਸਾਹਿਬ ਹੋਰਾਂ ਦੀ ਅੱਗੇ ਵੀਡੀਓ ਲਾਈ ਸੀ ਤੇ ਦੋ ਜਾਨਵਰਾਂ ਦੀ ਉਹ ਦੋਵੇਂ ਜਾਨਵਰ ਅੱਲਾ ਦੇ ਫਰਾਂ ਨਾਲ ਸਹੀ ਲੋਕ ਇੱਕ ਬਲਾਲ ਬਾਈ ਨੇ ਸਪੇਨ ਤੋਂ, ਉਹਨਾਂ ਨੇ ਜਨਾਬ ਪਰਚੇਸ ਕੀਤਾ। ਇੱਕ ਜਨਾਬ ਮੇਰੇ ਬੜੇ ਪਿਆਰੇ ਦੋਸਤ ਕਸ਼ਮੀਰ ਤੋਂ ਨੇ, ਉਹਨਾਂ ਨੇ ਖਰੀਦਿਆ। ਉਹ ਦੋ ਲੋੜ ਕਰਾਵਾਂਗੇ ਜਨਾਬ ਤੇ ਦੋ ਜਾਨਵਰਾਂ ਦੀ ਤੁਹਾਨੂੰ ਲਾਈਵ ਚੋਇ ਦੇਵਾਂਗੇ। ਤਸੱਲੀਆਂ ਕਰਾਵਾਂਗੇ, ਬਾਕੀ ਜਨਾਬ ਲੈਣ ਦੇਣ ਨਸੀਬ ਤੇ ਮੁਕੱਦਰ। ਇਹ ਜਨਾਬ ਦੋਵੇਂ ਜਾਨਵਰਾਂ ਦੀ ਵੀਡੀਓ ਲਾਈ ਸੀ। ਇਹ ਦੋਵੇਂ ਜਾਨਵਰ ਅੱਲਾ ਦੇ ਫਜ਼ਲ ਨਾਲ ਸੇਲ ਹੋ ਗਏ ਨੇ। ਇਹ ਜਨਾਬ ਇਹਨਾਂ ਨੂੰ ਇਹਨਾਂ ਦੀ ਲੋਡਿੰਗ ਕਰਾਵਾਂਗੇ ਉਹਨੇ ਤੇ ਦੋ ਜਾਨਵਰਾਂ ਤੋਂ ਲਾਈਵ ਚੁਆਈ ਦੇਵਾਂਗੇ। ਮਾਸ਼ਾਅੱਲਾ ਦੋਵੇਂ ਜਨਾਬ ਕਮਾਲ ਦੇ ਆਊਟ ਕਲਾਸ ਪੀਸ ਜਨਾਬ, ਚੈੱਕ ਕਰੋ। ਇਹ ਜਨਾਬ ਲੋਡਿੰਗ ਕਰਾਉਣੇ ਨਾ ਥੋੜ੍ਹੀ ਆਪਾਂ ਜਨਾਬ। ਇਹ ਸਾਰੇ ਜਨਾਬ ਬੜੇ ਸਬਸਕ੍ਰਾਈਬਰ, ਪਿਆਰੇ ਸਬਸਕ੍ਰਾਈਬਰ ਬਲਾਲ ਭਾਈ ਸਪੇਨ ਤੋਂ, ਉਹਨਾਂ ਨੇ ਜਨਾਬ ਖਰੀਦੇ ਨੇ ਜਾਨਵਰ। ਅੱਲਾ ਜਨਾਬ ਉਹਨਾਂ ਦਾ ਨਸੀਬ 'ਚ ਕਰੇ। ਅਤੇ ਜਨਾਬ ਜਾਨਵਰ ਨੰਬਰ ਇੱਕ ਮਾਸ਼ਾਅੱਲਾ ਮੇਰਾ ਸਾਹਿਵਾਲ ਟੀਵੀ ਦੀ ਸਕਰੀਨ ਉੱਤੇ ਚੈੱਕ ਕਰੋ ਜਨਾਬ। ਸਭ ਤੋਂ ਪਹਿਲਾਂ ਜਨਾਬ ਤੁਸੀਂ ਜਾਨਵਰ ਦੀ ਓਰੀਜਨਲ ਹਾਈਟ ਚੈੱਕ ਕਰਨੀ। ਮਾਸ਼ਾਅੱਲਾ ਅੱਲਾ ਦੇ ਫਜ਼ਲ ਨਾਲ ਲੋਕ ਜਨਾਬ ਕਹਿ ਛੱਡਦੇ ਨੇ ਬ੍ਰਾਂਡ। ਅਗਰ ਜਨਾਬ ਤੁਸੀਂ ਮਿਆਰ ਲੈਣਾ ਚਾਹੁੰਦੇ ਅਤੇ ਬ੍ਰਾਂਡ ਜਾਨਵਰ ਖਰੀਦਣਾ ਚਾਹੁੰਦੇ ਜੀ, ਉਹ ਜਨਾਬ ਤੁਹਾਨੂੰ ਜਾਨਵਰ ਸਿਰਫ ਵਿਰਕ ਡੇਰੀ ਫਾਰਮ ਤੋਂ ਮਿਲਣਗੇ। ਅਲਮਰੂਫ ਜਨਾਬ ਸਾਹ ਵਿਰਕ, ਮਾਸ਼ਾਅੱਲਾ ਓਰੀਜਨਲ ਹਾਈਟ ਜਨਾਬ ਮੇਰੇ ਕੈਮਰੇ ਦੀ ਨਜ਼ਰ ਦੇ ਸਾਹਮਣੇ, ਕੋਈ ਚੀਜ਼ ਵੀ ਜਨਾਬ ਤੁਹਾਡੇ ਤੋਂ ਉਜਲਣੀ। ਜਾਨਵਰ ਦਾ ਕੱਦ ਵੇਖ ਲੈਣਾ, ਜਾਨਵਰ ਦੀ ਜਨਾਬ ਲਾਮ ਵੇਖ ਲੈਣੀ ਹੈ, ਜਾਨਵਰ ਦਾ ਜਨਾਬ ਬਰੀਡ ਵੇਖ ਲੈਣੀ ਹੈ, ਫੇਸ ਕੁਆਲਿਟੀ ਤੋਂ ਲੈ ਕੇ ਜਨਾਬ ਟੇਲ ਤੱਕ ਜਾਨਵਰ ਨੂੰ ਪੂਰਾ ਤੱਕ ਲੈਣਾ। ਅਤੇ ਮਾਸ਼ਾਅੱਲਾ ਉਸ ਤੋਂ ਬਾਅਦ ਥੱਬਿਆਂ ਦੇ ਹਵਾਨੇ, ਥੱਬਿਆਂ ਦੇ ਅਡਰ ਕੁਆਲਿਟੀਆਂ ਜਨਾਬ ਤੁਹਾਨੂੰ ਹਵਾਨਾ ਸਾਈਡ ਤੋਂ ਵਿਊ ਚੈੱਕ ਕਰਾਉਣੇ। ਹਵਾਨੇ ਦਾ ਮਾਸ਼ਾਅੱਲਾ ਚੈੱਕ ਕਰੋ, ਵੇਨ ਤੋਂ ਜਨਾਬ ਅੰਦਾਜ਼ਾ ਹੋ ਜਾਂਦਾ ਜਾਨਵਰ ਜਿਹੜੇ ਜਾਨਵਰ ਜਨਾਬ ਦੁੱਧ ਵਾਲੇ ਹੁੰਦੇ ਨੇ। ਰੁਕ ਰੁਕ ਦਾ ਜਨਾਬ ਪਾਵਰ ਵਾਲ ਥਣ, ਵਿਰਲਾ ਜਨਾਬ ਥਣਾਂ ਦੀਆਂ ਪੂਰੀਆਂ ਅਤੇ ਜਨਾਬ ਕਾਲਾ ਥਣ, ਚੈੱਕ ਕਰੋ ਮਾਸ਼ਾਅੱਲਾ। ਵੇਨਾ ਵੇਖੋ ਜਨਾਬ, ਇਹ ਹੁੰਦਾ ਜੇ ਦੁੱਧ ਵਾਲਾ ਜਾਨਵਰ ਅਤੇ ਕਮਾਲ ਦਾ ਬਰੀਡ, ਆਊਟ ਕਲਾਸ ਚੱਲ ਤੋਰੀਆਂ ਸਭ ਨੂੰ। ਫਿਜ਼ੀਕਲੀ ਫਿਟ ਨੇ ਜਾਨਵਰ ਦੀ 16 ਨੇ, ਚਾਲ ਡਾਲ ਜਨਾਬ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਹੈ। ਤਸੱਲੀਆਂ ਕਰਾਉਣਾ ਜਨਾਬ ਸਾਡਾ ਹੱਕ ਹੈ, ਬਾਕੀ ਲੈਣ ਦੇਣ ਨਸੀਬ ਅਤੇ ਮੁਕੱਦਰ। ਇਹ ਦੋਵਾਂ ਜਾਨਵਰਾਂ ਨੂੰ ਜਨਾਬ ਆਪਾਂ ਲਾਈਵ ਚੁਆਈ ਦੇਵਾਂਗੇ। ਇਹ ਜੇ ਜਾਨਵਰ ਨੰਬਰ ਇੱਕ ਬੰਦ ਦੇ ਸਾਹਿਬ ਨੂੰ, ਪਿੱਛੇ ਬੱਛਾ ਇਹਦੇ ਵੱਲ, ਪਿੱਛੇ ਇਹਦੇ ਬੱਛਾ ਜੀ, ਜਾਨਵਰ ਨੰਬਰ ਇੱਕ। ਜਾਨਵਰ ਨੰਬਰ ਦੋ ਮੇਰਾ ਸਾਹਿਵਾਲ ਟੀਵੀ ਦੀ ਸਕਰੀਨ ਉੱਤੇ। ਸਭ ਤੋਂ ਪਹਿਲਾਂ ਜਨਾਬ ਲੈਫਟ ਸਾਈਡ ਦਾ ਮੁਕੰਮਲ ਵਿਊ ਚੈੱਕ ਕਰਨਾ ਮੇਰੇ ਜਨਾਬ ਕੈਮਰੇ ਦੀ ਨਜ਼ਰ ਦੇ ਸਾਹਮਣੇ, ਕੋਈ ਚੀਜ਼ ਵੀ ਜਨਾਬ ਤੁਹਾਡੇ ਤੋਂ ਉਜਲਣੀ। ਫੇਸ ਕੁਆਲਿਟੀ ਤੋਂ ਲੈ ਕੇ ਟੇਲ ਤੱਕ ਜਾਨਵਰ ਨੂੰ ਚੈੱਕ ਕਰਨਾ। ਮਾਸ਼ਾਅੱਲਾ ਥਣ ਜਨਾਬ ਰੁਕ ਰੁਕ ਦਾ ਜਨਾਬ ਪਾਵਰ ਵਾਲਾ ਕਾਲਾ ਥਣ, ਵਿਰਲਾ ਜਨਾਬ ਥਣਾਂ ਦੀਆਂ ਪੂਰੀਆਂ, ਮਾਸ਼ਾਅੱਲਾ ਚੈੱਕ ਕਰੋ, ਲਾਮ ਪੂਰੀ, ਹਾਈਟ ਪੂਰੀ, ਨਸਲ ਇੱਕ ਨੰਬਰ ਮਾਸ਼ਾਅੱਲਾ। ਇਹਨੂੰ ਜਨਾਬ ਲਾਈਵ ਚੋਇਸ ਦੇਵਾਂਗੇ ਅਤੇ ਥੱਬਿਆਂ ਦੇ ਵਾਨੇ ਮਾਸ਼ਾਅੱਲਾ ਬੈਠ ਕੋਲ ਤੋਰੀ ਸਾਹਿਬ ਨੂੰ ਖਾਲਾ ਤੋਰ ਦੇ ਖੋਲ ਕੇ। ਰਾਈਟ ਸਾਈਡ ਦਾ ਮੁਕੰਮਲ ਵਿਊ ਚੈੱਕ ਕਰੋ ਜਾਨਵਰ ਨੂੰ, ਇਹਦੇ ਪਿੱਛੇ ਬੱਛੀ ਕਿ ਬੱਛਾ, ਪਿੱਛੇ ਦੇ ਬੱਛੀ, ਪਿੱਛੇ ਜਨਾਬ ਇਹਦੇ ਬੱਛੀ ਲਾਈਵ ਜਨਾਬ ਤੁਹਾਨੂੰ ਚੁਆਈ ਦੇਣੇ, ਇਹਦੀ ਜੋੜੇ ਦੀ ਆਈ ਲਾਈਵ ਚੁਆਈ। ਮਾਲਕਾਂ ਦਾ ਜਨਾਬ ਕਹਿਣਾ ਹੈ ਸਾਡੀਆਂ ਗਾਵਾਂ ਕੋਲ ਜਨਾਬ ਦੁੱਧ 27 ਤੋਂ 28 ਲੀਟਰ ਬੋਲੇ 'ਚ ਕਰਦੀਆਂ ਪਈਆਂ। ਅੱਜ ਜਨਾਬ ਇਹ ਚੈਲੰਜ ਹੈ ਜਨਾਬ ਵੀਨੇ ਹੈ, ਵਿਰਕ ਡੇਰੀ ਫਾਰਮ ਦਾ ਚੈਲੰਜ ਪੂਰਾ ਹੁੰਦਾ ਕਿ ਨਹੀਂ। ਮਾਸ਼ਾਅੱਲਾ ਜੀ ਤਸੱਲੀਆਂ ਕਰੋ, 16 ਨੇ ਜਾਨਵਰ, ਚਲੋ ਜੀ ਲਾਓ ਬੱਚੇ। ਲਓ ਜਨਾਬ ਚੁਆਈ ਚੈੱਕ ਕਰਨੀ ਜੀ ਨੇ, ਲਾਈਵ ਚੁਆਈ ਦੇਣ ਲੱਗੇ ਤੁਹਾਨੂੰ ਜਨਾਬ ਦੋ ਜਾਨਵਰਾਂ ਦੀ। ਚਲੋ ਛੱਡੋ ਯਾਰ ਬੱਚੇ, ਛੱਡੋ ਬੱਚੇ, ਛੱਡੋ, ਚਲੋ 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 ਜੀ, ਚਲੋ ਚਲੋ ਮੈਂ ਤਾਂ ਜਿਹੜਾ ਪੱਟੀਆਂ ਦੇ ਬੰਨੀ ਆ ਇਹਨਾਂ ਤੋਂ ਕਰਦੀ ਪਈ ਆ। ਬੱਛਾ ਵੀ ਟੱਕਰਾਂ ਟਾਇਰ ਮਾਰਦਾ ਜੀ,
चलो जी चलो जी चलो जी, मिनट लाओ। ज्यादा आ गया थान तोड़े। चल चुआई शुरू करो। तुम लो जी जानवर नंबर एक दा चुआ ते पसमा चेक करवाने। चलो जी बैनी साइड दा अगला थान। ओके जी 16 अन बैनी साइड दा अगला थान। ओके सर 16 बैनी साइड दा पिछला थान। ओके सर 16 अन बैनी साइड दा पिछला थान। ओके सर 16 ये जानवर नंबर एक। जानवर नंबर दो तो चेक करवाने जी। जानवर नंबर दो ए चेक करो। जानवर नंबर दो बैनी साइड दा जनाब अगला थान। बैनी साइड दा अन बैनी साइड दा अगला थान। अ जनाब बैनी साइड दा पिछला थान। ए जनाब अन बैनी साइड दा पिछला थान। लो जनाब दोवें जानवरों की चुआई चेक करनी है। लाइव चुआई दे रहे हैं। माशाल्लाह जी साउंड तो अंदाजा हो जाता है वीर दोस्तों के चुआ जरा जानवर का पोला कि जनाब सख्त है। माशाल्लाह जी तसलियां कर लेनी है। बाकी लैन देने नसीब तो मुकद्दर। माशाल्लाह जी तसलियां करो। जब जानवर नंबर एक फिर तुम व्यू चेक करवाने। माशाल्लाह जी चेक कर लेना तसली करनी है। ये देखो माशाल्लाह जी बड़े सीर सौ जानवर हैं दोवें। चुआई चेक करो जनाब। इन्हें तो कर दी भी औलो कर दी भी मड़ी आ फुला जहाँ तो मैं खलोगी कि नहीं टेक के उत्थे खलोगी हूँ तो ड्राइवर आ गया कि नहीं। माशाल्लाह जी जानवर नंबर दो का चुआ चेक करो जिम्मे टोल चलता पे। माशाल्लाह बर्तन चेंज करो बर्तन। जानवर नंबर दो दी बाल्टी नंबर एक ठीक है ठीक है इत रख दे। जानवर नंबर एक दी बाल्टी नंबर एक फिल हो गई जी। थोड़े बच्चे रख दे थी। ओके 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 एक बाल्टी
ਡਾਲੇ ਦੇ 15 ਕਿ 12 ਨਹੀਂ ਡਾਲੇ ਜੀ ਡਾਲੇ ਤੇ ਨਹੀਂ ਹੈ ਮੇਰੇ ਕੋਲ थक गए ये लो जो करवा ले डॉक्टर ने कहा ना बाल्टियां बर्तन थोड़े ने अपने को डॉक्टर तू साहब चौंत ला दे दूर आ जा साहब चौंत ला दे दूर आ जा बर्तन चेंज कर जानवर नंबर एक दा चल भी अगा जा माशाल्लाह जी जानवर नंबर एक दे बाल्टी नंबर दो बराबर रखी हो अजय बराबर रखी हो अजय बराबर रखी बाल्टी हो उसमें इतने नहीं बाल्टी और कोई नहीं जाओ तीन चक्कर तो हाँ अच्छा बर्तन लिया बर्तन और माशाल्लाह जी जानवर नंबर दो दी बाल्टी नंबर दो फिल इधर दे आ बाल्टी थोड़ी पिछा कर दी याद कि ना थंबनेल ले लें थोड़ा रख दी इतनी बाल्टी चल पा पटा ले चल ठीक है मलांग उधर जा माशाल्लाह जी जानवर नंबर एक दी बाल्टी नंबर तीन चौई मुकम्मल हो गई रही जे चौई मुकम्मल हो गई जनाब जानवर नंबर तीन दी सॉरी जानवर नंबर एक दी बाल्टी तीन हो ना मजर करो साहब हों हम तो मजर करो बाल्टी खाली हो जानी जी जानवर नंबर एक मजर कर रहे हैं वीडियो लंबी हूँ तो बच जाएंगे जानवर नंबर दो की चुवाई जा रही है
चलो जी ठीक है। एक दो तीन चार पांच छे सत्त अठ नौ दस ग्यारह बारह तेरह ठीक चौदह पंद्रह सोलह जिंदाबाद। सोलह ही कौन जानवर नंबर एक जनाब सोलह लीटर दुध होया जी। जानवर नंबर दो की चुवाई जारी है। जानवर नंबर एक सोलह लीटर जानवर नंबर दो की चवाई मुकम्मल होता जी। नामजीद करते हैं आप एक दो तीन चार पांच छः सात आठ नौ दस ग्यारह बारह तेरह चौदह पंद्रह सोलह साढ़े सोलह साढ़े सोलह लीटर जनाब जानवर नंबर दो का दुद्ध होया जी। चुवाई जनाब कंप्लीट हो गई माशाल्लाह। चेक करो अस्सलाम वालेकुम जी। वालेकुम सलाम। की हाल ने तबीयत से ठीक है सर जी। जानवर का नंबर जरा एक विखाया है वाला पहले तो दसो भी बारह किन्ना सोई दूसरा पक्का दूसरा पिछे बच्छी सूण सुई अच्छ छेवा देना। अच्छा इस टाइम जरा दुध होया सोलह लीटर
ਕਿੰਨੇ ਦੁੱਧ ਦੀ ਆਪਣੀ ਪੱਕੀ ਜਿਹੀ ਆਵਾਜ਼ ਆ ਅੱਗੇ ਤਰ੍ਹਾਂ ਜਿਹੜੀ ਆਪਾਂ ਗੱਲਾਂ ਕਰੀ ਦੀਆਂ ਪੱਕੇ ਦਾ ਸੱਚੀਆਂ ਠੀਕ ਹੋ ਗਿਆ ਜੀ ਠੀਕ ਹੋ ਗਿਆ ਜੀ जानवर नंबर दो साढ़े 16 लीटर दुध 12 किलो इन्हें दसो मुझे छिगी पहला वारा सुई पिछे पछा कोई दोस्त भरा कहंदे थोड़ी जी पोजी के होई है अपने को गप्पण गाय दी वीडियो पई है भी यानी के कोई भरा कहंदा भी यार पहला नहीं है कोई आप खा सकदे हैं चली जाए अपने को गप्पण गाय दी वीडियो पई है ठीक हो गया इंदे दूध दी किन्नी गारंटी है 16.5 लीटर दूध देंदा सेम ही दूध बराबर है एक गाय नु कोई 2-4 दिन पहले दी सुई हुई है इनु हफ्ते तो ज्यादा दिन हो गए तकरीबन इंदी भी अपनी 27-28 दी गारंटी है जिन्ने टाइम को मर्जी चोवे काली गाय जेडी ओ कच्ची सुई है यानी कि 7वां दिन है एक गाय दे 10-12 दिन हो गए ठीक हो गया जी पीछे बच्चा इंदे सुनी जी गल करी कोई इंदी दी इने 6,80,000 6,00,000 यस एंड नो वाली आवाज ठीक हो गया जी कोई बार्गेनिंग वाला रेट नहीं क्योंकि मार्केट ਦੇ ਵਿੱਚ ਗਾਵਾਂ ਦੇ ਰੇਟ ਬਹੁਤ ਜ਼ਿਆਦਾ 30 ਲੀਟਰ ਵਾਲੀ ਗਾਇ ਹੈ ਦੋਸਤਾਂ ਭਰਾਵਾਂ ਨੂੰ ਪਤਾ ਹੈ ਕਿਉਂਕਿ ਇਸ ਤਰ੍ਹਾਂ ਮਿਲਦੀ ਜ਼ਬਰਦਸਤ ਹੋ ਗਿਆ ਜੀ ਰਾਤਾ ਨੰਬਰ ਨੋਟ ਕਰੋ 0345-109-93 ਬਣ ਜਾਣਾ ਵੀ ਰਾਤਾ ਨੰਬਰ ਇਸ ਤਰ੍ਹਾਂ WhatsApp ਨੰਬਰ ਲੋਕੇਸ਼ਨ ਜਿੰਨਾ ਐਸਪੀ ਤਹਿਸੀਲ ਅਰਵਾਲਾ ਜ਼ਿਲ੍ਹਾ ਬਾਕਲ ਸ਼ਰੀਫ